नमस्कार खबरों के बुलेटिन च स्वागत मैं हाँ कुसुम सोनिया पहला एक नज़र चुनवीं खबरों से। प्रधानमंत्री नरेंद्र मोदी और इटली के प्रधानमंत्री जीयूपे कौनते विचाले वर्चुअल समागम दौरान दुआले और विश्व हित के मुद्दों पर चर्चा। बिहार विधानसभा चोणों के तीजे और आखिरी गेड लिए 15 जिलों के 78 विधानसभा हल्कों में भलके वोटां पाईआं जाणगीआं। मतदान लिए सारियां तैयारियां मुकम्मल। सूबे के 2,35,00,000 तो वध वोटर 1,204 उम्मीदवारां दी सियासी किस्मत का फैसला करनगे। पर्यावरण मंत्री प्रकाश जावड़ेकर ने कहा कि केंद्र सरकार दिल्ली तो उत्तर भारत के होर खेत्रां विच प्रदूषण नूं घट करन लई सारे कदम चुक रही है। चीफ ऑफ द डिफेंस स्टाफ जनरल बिपिन रावत ने कहा कि सीमा ते झड़पां अते सैनिक कार्रवाई दे किसी भी वक्त वड्डे संघर्ष विच तब्दील होण दीआं संभावनावां तों इनकार नहीं कीता जा सकदा। जम्मू कश्मीर के पुलवामा जिले में सुरक्षा बलों नाल होए मुकाबले दौरान लश्करे तैयबा के 2 अतवादी ढेर। एक अतवादी वालों आत्म समर्पण। पंजाब विच मैडिकल कॉलेजों विच फाइनल वरे दियां क्लासां दी पढ़ाई आउंदे सोमवार तो शुरू होवेगी। पंजाब दे मैडिकल सिक्ख्या ते खोज मंत्री ओम प्रकाश सोनी ने कॉलेज अते यूनिवर्सिटियां खोलण संबंधी समीख्या लई मोहाली विच उच्च पदरी मीटिंग कीती। साइंस सिटी विच विमेन टेक्नोलॉजी पार्क दा उद्घाटन। सुल्तानपुर लोधी विच पंजाबी सप्ताह नूं समर्पित विशेष साहित्यक समागम करवाया गया। ते हुण खबरां दा विस्थार। प्रधानमंत्री नरेंद्र मोदी अते इटली दे प्रधानमंत्री जीयूपे कौनते अज वर्चुअल दुवल्ले सिखर सम्मेलन च हिस्सा लै रहे ने। अपने उद्घाटनी संबोधन विच प्रधानमंत्री नरेंद्र मोदी ने कहा कि कोरोना महामारी इतिहास विच विश्व युद्ध दो वांग याद कीती जावेगी। उन्होंने कहा कि कोरोना तो बाद विश्व ने इस महामारी कारण पेश होने वाली चुनौतियों का सामना करना मौकों का लाहा लैण लई तैयारी करनी चाहिए है। प्रधानमंत्री ने कोविड-19 कारण इटली विच होए जानी नुकसान लई भारत के लोगों की तरफों अफसोस प्रगट किया। उन्होंने कहा कि जब बाकी मुल्क अजे कोरोना वायरस को समझने की कोशिश कर रहे सन तो इटली इस बीमारी तो पूरी तरह पीड़ित सी, पर हौली हौली इटली ने सफलतापूर्वक स्थिति पर काबू पाया। नमस्कार। सबसे पहले मैं इटली में कोरोना वायरस के कारण हुई क्षति के लिए मेरी तरफ से और भारत के सभी नागरिकों की तरफ से संवेदना प्रकट करता हूं। जब विश्व के अन्य देश कोरोना वायरस को जान ही रहे थे, समझने की कोशिश कर रहे थे, तब आप इस विपदा से जूझ रहे थे। आपने पूरी सफलता के साथ एक अत्यंत कठिन स्थिति पर शीघ्रता से काबू पाया और पूरे देश को संगठित भी किया। इस सम्मेलन विच दोवें नेता दुवल्ले संबंधां दी विस्थारपूर्वक समीक्षा कर रहे ने अते एक दूजे नाल जुड़े वड्डे खेतरी अते विशे मुद्दयां ते अपने विचार सांझे कर रहे ने। इस दौरान कई सरकारी ते निजी खेतर दे समझौतियां नूं भी अंतिम रूप दित्ता जाएगा। जर्मनी, बेलजियम, बरतानिया अते फ्रांस तों बाद यूरपी संघ विच इटली भी भारत दा पंजवां वड्डा व्यापारक भाईवाल है। भारत ते इटली विचाले 2019 विच 9.52 अरब यूरो दा व्यापार होया सी। कोई 600 वड्डियां इटालियन कंपनियां भारत विच सरगर्म ने जो फैशन अते कपड़ा, बुनियादी ढांचे, रसायण, ऊर्जा ते बीमा नाल संबंधित ने। इन्हां तों इलावा कई भारतीय कंपनियां भी इटली विच सरगर्म ने। बिहार विधानसभा के तीजे अते अंतिम गेड तहत मतदान लई सारियां तैयारियां मुकम्मल हो चुकियां ने। इस पड़ाव तहत सूबे के 15 जिलों के किशनगंज, कटिहार, मधेपुरा अते सुपौल समेत 78 विधानसभा हल्कों विच भलके वोटां पाईआं जाणगीआं। इन्हां दे नाल ही वाल्मीकि नगर संसदी सीट लई भी मतदान होवेगा। इस लोकसभा सीट लई 7 उम्मीदवार चोण मैदान विच ने। तीजे पड़ाव तहत 2,35,00,000 तों वध वोटर 1,204 उम्मीदवारां दी सियासी किस्मत दा फैसला करनगे, जिन्हां विच 110 महिलावां भी शामिल ने। मतदान दा काम सवेरे 7 बजे तों शाम 5 बजे तक चलेगा। बिहार दे मुख चोण अधिकारी HR श्रीनिवासा अनुसार वाल्मीकि नगर, रामनगर, सिमरी, बख्तियारपुर अते महशी दे 4 नक्सल प्रभावित हल्कों विच वोटां पाउण दा काम शाम 4 बजे तक होवेगा।
कुल 33,782 पोलिंग सेंटरां विचों 4,999 पोलिंग सेंटर संवेदनशील ऐलाने गए ने। चोण कमिशन ने मतदान दौरान कोविड दिशा निर्देशों का पालना करने के निर्देश दिए ने। इस दौरान सारयां नूं मास्क पाउणा जरूरी होगा। मतदान दौरान थर्मल स्कैनिंग की जाएगी और सारियां थावां ते सैनिटाइजर उपलब्ध करवाए जाएंगे। कोविड स्थिति के मद्देनज़र हर मतदान केंद्र से 1,500 वोटरां की थां 1,000 वोटर अपने वोट देने के हक का इस्तेमाल कर सकणगे। तीजे ते आखिरी गेड़ दौरान भारतीय जनता पार्टी 35, JDU 37, विकासशील इंसान पार्टी 5 और हिंदुस्तान आवाम मोर्चा एक सीट से चोण लड़ रहे हैं। राष्ट्रीय जनता दल ने 46 सीटां ते अपने उम्मीदवार उतारे ने। उत्थे कांग्रेस ने 25 और खब्बे पक्षी पार्टियां ने 7 सीटां तो अपने उम्मीदवार खड़े किए ने। दूजे पासे लोक जनशक्ति पार्टी ने 42, राष्ट्रीय लोक समता पार्टी ने 23, बहुजन समाज पार्टी ने 19 और राष्ट्रवादी कांग्रेस पार्टी ने 31 उम्मीदवार खड़े किए ने। 243 मैंबरी बिहार विधानसभा लई 3 गेड़ां विच चोणां हो रहीआं ने। पहले गेड़ दा मतदान 28 अक्तूबर जदके दूजे गेड़ दा मतदान 3 नवंबर नूं हो चुका है। विधानसभा चोणां लई पईआं वोटां दी गिणती 10 नवंबर नूं कीती जावेगी। पर्यावरण मंत्री प्रकाश जावड़ेकर ने कहा है कि केंद्र सरकार दिल्ली ते उत्तर भारत के होर खेतरां विच प्रदूषण नूं घट करन लई सारे कदम चुक रही है। उन्होंने कहा कि सरकार वल्लों हर तरह की तकनोलॉजी की वरतों की जाएगी तां जो हवा के प्रदूषण नाल निजिठिया जा सके। प्रकाश जावड़ेकर ने दस्या कि केंद्र सरकार वल्लों हवा की क्वालिटी के प्रबंध लई गठित किए गए कमिशन की अगवाई MM कुटी करनगे। जावड़ेकर ने कहा कि यह कमिशन सारे सूबियां नाल रल के दिल्ली NCR अते आले दुआले के खेतरां विच प्रदूषण नूं खत्म करन लई काम करेगा। भारत में जो प्रदूषण होता है और खासकर दिल्ली और नजदीक के शहरों का जो एयर शेड है, उस एयर शेड के प्रदूषण को मात देने के लिए आवश्यक उपाय और कार्रवाई यह आयोग करेगा। चीफ ऑफ द डिफेंस स्टाफ जनरल बिपिन रावत ने कहा है कि सीमा ते झड़पां ते सैनिक कार्रवाई के किसी भी वक्त वड्डे संघर्ष विच तब्दील होने दीआं संभावनावां तों इनकार नहीं किया जा सकता। नैशनल डिफेंस यूनीवर्सिटी वालों करवाए गए एक वैब सम्मेलन नूं संबोधन करदिआं जनरल रावत ने कहा कि पूर्वी लद्दाख विच असल कंट्रोल रेखा ते स्थिति तनावपूर्ण बनी हुई है और भारतीय सैना ने चीन की सैना नूं लद्दाख विच उस दीआं हरकतां दा मूंह तोड़ जवाब दिता है। जनरल रावत ने कहा कि भारत की स्थिति एकदम स्पष्ट है कि असल कंट्रोल रेखा ते किसी बदलाव नूं स्वीकार नहीं किया जाएगा। The situation along the line of actual control in eastern Ladakh remains tense, and the PLA is facing unanticipated consequences of its misadventure in Ladakh because of the Indian Defence Forces' firm and strong response. Our posturing is unambiguous. We will not accept any shifting of the line of actual control. In the overall security calculus, ਉਨ੍ਹਾਂ ਕਿਹਾ ਕਿ ਜਿਵੇਂ ਜਿਵੇਂ ਭਾਰਤ ਦੀ ਤਾਕਤ ਵਧੇਗੀ ਉਸੇ ਅਨੁਪਾਤ ਵਿੱਚ ਰੱਖਿਆ ਸੰਬੰਧੀ ਚੁਣੌਤੀਆਂ ਵੀ ਵਧਣਗੀਆਂ। ਚੀਫ਼ ਆਫ਼ ਦ ਡਿਫੈਂਸ ਸਟਾਫ ਨੇ ਕਿਹਾ ਕਿ ਦੇਸ਼ ਨੂੰ ਆਪਣੀਆਂ ਸੈਨਿਕ ਲੋੜਾਂ ਲਈ ਦੂਜੇ ਮੁਲਕਾਂ 'ਤੇ ਨਿਰਭਰਤਾ ਘਟਾਉਣੀ ਹੋਵੇਗੀ। ਉਨ੍ਹਾਂ ਕਿਹਾ ਕਿ ਮੌਜੂਦਾ ਅਤੇ ਭਵਿੱਖ ਦੀਆਂ ਚੁਣੌਤੀਆਂ ਨਾਲ ਨਜਿੱਠਣ ਲਈ ਲੰਮੀ ਮਿਆਦ ਦੇ ਰੱਖਿਆ ਸੰਬੰਧੀ ਪ੍ਰੋਜੈਕਟਾਂ ਵਿੱਚ ਨਿਵੇਸ਼ ਕੀਤਾ ਜਾ ਰਿਹਾ ਹੈ। ਪਾਕਿਸਤਾਨ ਦਾ ਜ਼ਿਕਰ ਕਰਦਿਆਂ ਜਨਰਲ ਰਾਵਤ ਨੇ ਕਿਹਾ ਕਿ ਭਾਰਤ ਦੇ ਅੱਤਵਾਦ ਨਾਲ ਨਜਿੱਠਣ ਦੇ ਤਰੀਕਿਆਂ ਨੇ ਉੱਥੇ ਅਨਿਸ਼ਚਿਤਤਾ ਦਾ ਮਾਹੌਲ ਬਣਾ ਦਿੱਤਾ ਹੈ, ਪਰ ਫਿਰ ਵੀ ਉਹ ਸੀਮਾ ਪਾਰ ਤੋਂ ਅੱਤਵਾਦ ਦੀ ਲੁਕਵੀਂ ਲੜਾਈ ਤੋਂ ਬਾਜ਼ ਨਹੀਂ ਆ ਰਿਹਾ। ਜੰਮੂ ਕਸ਼ਮੀਰ ਦੇ ਪੁਲਵਾਮਾ ਜ਼ਿਲ੍ਹੇ ਵਿੱਚ ਅੱਜ ਸੁਰੱਖਿਆ ਬਲਾਂ ਨਾਲ ਹੋਏ ਮੁਕਾਬਲੇ ਦੌਰਾਨ ਲਸ਼ਕਰੇ ਤੈਬਾ ਨਾਲ ਸੰਬੰਧਿਤ ਦੋ ਅੱਤਵਾਦੀਆਂ ਨੂੰ ਢੇਰ ਕਰ ਦਿੱਤਾ ਗਿਆ। ਇਸ ਦੌਰਾਨ ਇੱਕ ਨਾਗਰਿਕ ਦੇ ਮਾਰੇ ਜਾਣ ਦੀ ਵੀ ਖਬਰ ਹੈ। ਸਰਕਾਰੀ ਸੂਤਰਾਂ ਨੇ ਸ੍ਰੀਨਗਰ ਵਿੱਚ ਦੱਸਿਆ ਕਿ ਪੁਲਵਾਮਾ ਦੇ ਮੀਗ ਲਾਲਪੋਰਾ ਪੰਪੋਰ ਖੇਤਰ ਵਿੱਚ ਸੁਰੱਖਿਆ ਬਲਾਂ ਵੱਲੋਂ ਬੀਤੀ ਸ਼ਾਮ ਸ਼ੁਰੂ ਕੀਤੇ ਗਏ ਤਲਾਸ਼ੀ ਅਭਿਆਨ ਨੂੰ ਅੱਜ ਤੜਕਸਾਰ ਮੁੜ ਸ਼ੁਰੂ ਕੀਤਾ ਗਿਆ, ਜਿਸ ਦੌਰਾਨ ਸੁਰੱਖਿਆ ਬਲਾਂ ਨੂੰ ਭਾਰੀ ਫਾਇਰਿੰਗ ਦਾ ਸਾਹਮਣਾ ਕਰਨਾ ਪਿਆ। ਜਵਾਬੀ ਫਾਇਰਿੰਗ ਵਿੱਚ ਦੋਵੇਂ ਅੱਤਵਾਦੀ ਮਾਰੇ ਗਏ। ਮਾਰੇ ਗਏ ਅੱਤਵਾਦੀਆਂ ਕੋਲੋਂ ਵੱਡੀ ਮਾਤਰਾ ਵਿੱਚ ਇਤਰਾਜ਼ਯੋਗ ਸਮੱਗਰੀ, ਹਥਿਆਰ, ਗੋਲੀ ਸਿੱਕਾ ਅਤੇ ਵਿਸਫੋਟਕ ਬਰਾਮਦ ਕੀਤੇ ਗਏ। ਇਸ ਤੋਂ ਕੁਝ ਘੰਟੇ ਬਾਅਦ ਪਰਿਵਾਰ ਦੇ ਮੈਂਬਰਾਂ ਵੱਲੋਂ ਸਮਝਾਏ ਜਾਣ 'ਤੇ ਇੱਕ ਸਥਾਨਕ ਅੱਤਵਾਦੀ ਨੇ ਆਤਮ ਸਮਰਪਣ ਕਰ ਦਿੱਤਾ। ਸੁਰੱਖਿਆ ਬਲ ਹੀ ਅੱਤਵਾਦੀ ਦੇ ਪਰਿਵਾਰਕ ਮੈਂਬਰਾਂ ਨੂੰ ਮੁਕਾਬਲੇ ਵਾਲੀ ਥਾਂ 'ਤੇ ਲੈ ਕੇ ਆਏ ਸਨ। ਪੰਜਾਬ ਵਿੱਚ ਮੈਡੀਕਲ ਕਾਲਜਾਂ ਵਿੱਚ ਫਾਈਨਲ ਵਰ੍ਹੇ ਦੀਆਂ ਕਲਾਸਾਂ ਦੀ ਪੜ੍ਹਾਈ ਆਉਂਦੇ ਸੋਮਵਾਰ ਤੋਂ ਸ਼ੁਰੂ ਹੋ ਰਹੀ ਹੈ। ਇਸ ਤੋਂ ਇਲਾਵਾ ਸੂਬੇ ਵਿੱਚ ਬਾਕੀ ਕਾਲਜਾਂ ਅਤੇ ਯੂਨੀਵਰਸਿਟੀਆਂ ਦੀ ਵੀ 16 ਨਵੰਬਰ ਤੋਂ ਖੋਲ੍ਹੀਆਂ ਜਾ ਰਹੀਆਂ ਨੇ। ਕੋਰੋਨਾ ਦੇ ਇਸ ਦੌਰ ਵਿੱਚ ਮੈਡੀਕਲ ਕਾਲਜਾਂ ਅਤੇ ਯੂਨੀਵਰਸਿਟੀਆਂ ਨੂੰ ਖੋਲ੍ਹਣ ਦੀਆਂ ਤਿਆਰੀਆਂ ਅਤੇ ਰਣਨੀਤੀ ਦੀ ਸਮੀਖਿਆ ਲਈ ਪੰਜਾਬ ਦੇ ਮੈਡੀਕਲ ਸਿੱਖਿਆ ਅਤੇ ਖੋਜ ਮੰਤਰੀ OP ਸੋਨੀ ਵੱਲੋਂ
ਮੋਹਾਲੀ ਵਿੱਚ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਇੱਕ ਮੀਟਿੰਗ ਕੀਤੀ ਗਈ ਜਿਸ ਦੌਰਾਨ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਖੋਲ੍ਹਣ ਲਈ ਕੋਵਿਡ ਦੇ ਦਿਸ਼ਾ ਨਿਰਦੇਸ਼ਾਂ ਅਤੇ ਪ੍ਰੋਟੋਕੋਲ ਦੀ ਪਾਲਣਾ ਕਰਨ ਨੂੰ ਯਕੀਨੀ ਬਣਾਉਣ ਬਾਰੇ ਚਰਚਾ ਕੀਤੀ ਗਈ। ਇਸ ਮੀਟਿੰਗ ਵਿੱਚ ਮੈਡੀਕਲ ਸਿੱਖਿਆ ਅਤੇ ਖੋਜ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਡੀ ਕੇ ਤਿਵਾੜੀ, ਬਾਬਾ ਫਰੀਦ ਹੈਲਥ ਸਾਇੰਸਿਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਰਾਜ ਬਹਾਦਰ ਅਤੇ ਪੰਜਾਬ ਦੇ ਡਾਕਟਰੀ ਸਿੱਖਿਆ ਅਤੇ ਖੋਜ ਵਿਭਾਗ ਦੇ ਡਾਇਰੈਕਟਰ ਡਾਕਟਰ ਅਵਨੀਸ਼ ਕੁਮਾਰ ਵੀ ਮੌਜੂਦ ਸਨ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਓ ਪੀ ਸੋਨੀ ਨੇ ਦੱਸਿਆ ਕਿ 9 ਨਵੰਬਰ ਤੋਂ ਮੈਡੀਕਲ ਕਾਲਜਾਂ ਦੇ ਫਾਈਨਲ ਵਰੇ ਦੀਆਂ ਕਲਾਸਾਂ ਸ਼ੁਰੂ ਹੋਣ ਦੇ ਨਾਲ ਨਾਲ ਹੋਸਟਲ ਵੀ ਖੋਲ੍ਹੇ ਜਾ ਰਹੇ ਨੇ। ਉਨ੍ਹਾਂ ਦੱਸਿਆ ਕਿ ਕਾਲਜਾਂ ਦੀ ਸੈਨੇਟਾਈਜੇਸ਼ਨ ਕੀਤੀ ਜਾ ਰਹੀ ਹੈ ਅਤੇ ਵਿਦਿਆਰਥੀਆਂ ਨੂੰ ਮਾਸਕ ਪਾਉਣਾ ਜ਼ਰੂਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਕਾਲਜਾਂ ਯੂਨੀਵਰਸਿਟੀਆਂ ਵਿੱਚ ਸਮਾਜਿਕ ਦੂਰੀ ਦੇ ਨਿਯਮ ਦੀ ਪਾਲਣਾ ਨੂੰ ਯਕੀਨੀ ਬਣਾਉਣ ਲਈ ਉਚੇਚੇ ਪ੍ਰਬੰਧ ਕੀਤੇ ਗਏ ਨੇ। ਉਨ੍ਹਾਂ ਦੱਸਿਆ ਕਿ ਮੋਹਾਲੀ ਵਿੱਚ ਸ਼ੁਰੂ ਹੋਣ ਵਾਲੇ ਮੈਡੀਕਲ ਕਾਲਜ ਵਿੱਚ ਪੜ੍ਹਾਈ ਅਗਲੇ ਸਾਲ ਤੋਂ ਸ਼ੁਰੂ ਹੋ ਜਾਵੇਗੀ। ਕਾਲਜ ਜਿਹੜੇ ਨੇ ਅਸੀਂ ਫਾਈਨਲ ਜਿਹੜਾ ਉਹ ਜਿਹੜੇ ਸਾਡੇ ਐਮ ਬੀ ਬੀ ਐਸ ਦਾ ਫਾਈਨਲ ਹੀ ਆ ਉਹਦੇ ਅਸੀਂ 9 ਤਰੀਕ ਤੋਂ ਖੋ ਰਹੇ ਹਾਂ। ਸੋ 16 ਤਰੀਕ ਨੂੰ ਅਸੀਂ ਜਿਹੜੇ ਸਾਰੇ ਅਸੀਂ ਕਲਾਸਾਂ ਜਿਹੜੀਆਂ ਉਹ ਚਾਲੂ ਕਰ ਤਰ੍ਹਾਂ ਦੇ ਪ੍ਰਬੰਧ ਕਰ ਰਹੇ ਨੇ। ਸਾਡੇ ਪ੍ਰਿੰਸੀਪਲ ਸੈਕਟਰੀ ਇਹ ਵਿਆਹ ਵੇਖ ਰਹੇ ਨੇ। ਸੋ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉੱਥੇ ਅਸੀਂ ਕੀਤਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਜਿਹੜੀ ਆ ਉਹ ਸਟੂਡੈਂਟਸ ਨੂੰ ਆਏ ਜੋ ਵੀ ਸਾਡੀਆਂ ਗਾਈਡਲਾਈਨ। ਆਤਮ ਨਿਰਭਰ ਭਾਰਤ ਦੇ ਟੀਚੇ ਦੀ ਪੂਰਤੀ ਲਈ ਮਹਿਲਾ ਸ਼ਕਤੀਕਰਨ ਇੱਕੋ ਇੱਕ ਹੱਲ ਹੈ। ਕੋਵਿਡ-19 ਮਹਾਂਮਾਰੀ ਨੇ ਸਮਾਜ ਦੇ ਹਰ ਵਰਗ, ਖਾਸ ਤੌਰ 'ਤੇ ਗਰੀਬ, ਦਿਹਾੜੀਦਾਰ ਅਤੇ ਮਹਿਲਾਵਾਂ ਨੂੰ ਵੱਡੇ ਪੱਧਰ 'ਤੇ ਪ੍ਰਭਾਵਿਤ ਕੀਤਾ ਹੈ। ਸਾਇੰਸ ਸਿਟੀ ਵੱਲੋਂ ਸਥਾਪਿਤ ਵਿਮਨ ਟੈਕਨੋਲੋਜੀ ਪਾਰਕ ਪੇਂਡੂ ਔਰਤਾਂ ਦੇ ਸ਼ਕਤੀਕਰਨ ਅਤੇ ਆਤਮ ਨਿਰਭਰ ਭਾਰਤ ਦੀ ਦਿਸ਼ਾ ਵੱਲ ਇੱਕ ਕਾਰਗਰ ਕਦਮ ਹੈ। ਵਿਮਨ ਟੈਕਨੋਲੋਜੀ ਪਾਰਕ ਦਾ ਉਦਘਾਟਨ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੀ ਮੁੱਖ ਕਾਰਜਕਾਰੀ ਅਧਿਕਾਰੀ ਕਮ ਸੰਯੁਕਤ ਕਮਿਸ਼ਨਰ ਵਿਕਾਸ ਨੀਲਿਮਾ ਵੱਲੋਂ ਕੀਤਾ ਗਿਆ। ਇਸ ਪਾਰਕ ਵਿੱਚ ਸਿਖਲਾਈ ਪ੍ਰਾਪਤ ਕਰਨ ਆਈਆਂ ਔਰਤਾਂ ਨੂੰ ਸੰਬੋਧਨ ਕਰਦਿਆਂ ਨੀਲਿਮਾ ਨੇ ਦੱਸਿਆ ਕਿ ਵਿਮਨ ਟੈਕਨੋਲੋਜੀ ਪਾਰਕ ਮਹਿਲਾਵਾਂ ਲਈ ਸਿਰਫ ਇੱਕ ਟ੍ਰੇਨਿੰਗ ਸੈਂਟਰ ਹੀ ਨਹੀਂ ਸਗੋਂ ਰੋਜ਼ੀ ਰੋਟੀ ਦਾ ਵੀ ਕੇਂਦਰ ਹੈ। ਇਹ ਪਾਰਕ ਜਿੱਥੇ ਔਰਤਾਂ ਨੂੰ ਹੁਨਰਮੰਦ ਬਣਾਏਗਾ, ਉੱਥੇ ਪੇਂਡੂ ਔਰਤਾਂ ਨੂੰ ਤਕਨੀਕੀ ਸਿਖਲਾਈ ਦੇ ਬਰਾਬਰ ਦੇ ਮੌਕੇ ਵੀ ਪ੍ਰਦਾਨ ਕਰੇਗਾ। ਉਨ੍ਹਾਂ ਦੱਸਿਆ ਕਿ ਸਾਇੰਸ ਸਿਟੀ ਵਿੱਚ ਖੁੰਬਾਂ ਦੀ ਖੇਤੀ ਦੀ ਸਿਖਲਾਈ ਦੇਣ ਦਾ ਕੰਮ ਆਰੰਭ ਕਰ ਦਿੱਤਾ ਗਿਆ ਹੈ। 2 ਬੈਚਾਂ ਵਿੱਚ ਸਿਖਲਾਈ ਪ੍ਰਾਪਤ ਕਰਨ ਵਾਸਤੇ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਵੱਲੋਂ ਕ੍ਰਿਸ਼ੀ ਸਖੀ ਅਧੀਨ ਸੰਗਰੂਰ, ਤਰਨ ਤਾਰਨ, ਗੁਰਦਾਸਪੁਰ, ਫਿਰੋਜ਼ਪੁਰ, ਪਠਾਨਕੋਟ, ਪਟਿਆਲਾ ਅਤੇ ਬਠਿੰਡਾ ਤੋਂ 64 ਕ੍ਰਿਸ਼ੀ ਸਖੀਆਂ ਦੀ ਚੋਣ ਕਰਕੇ ਭੇਜਿਆ ਗਿਆ ਹੈ। ਇਹ ਕ੍ਰਿਸ਼ੀ ਸਖੀਆਂ ਅੱਗੋਂ ਪੰਜਾਬ ਦੀਆਂ 15,000 ਮਹਿਲਾ ਕਿਸਾਨਾਂ ਨੂੰ ਸਿਖਲਾਈ ਦੇਣਗੀਆਂ। ਅੱਜ ਦੇ ਸਮਾਗਮ ਵਿੱਚ ਬੋਲਦਿਆਂ ਕਪੂਰਥਲਾ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਦੀਪਤੀ ਉੱਪਲ ਨੇ ਦੱਸਿਆ ਕਿ ਸੈਲਫ ਹੈਲਪ ਗਰੁੱਪਾਂ ਅਧੀਨ ਕੰਮ ਕਰਨ ਵਾਲੀਆਂ ਔਰਤਾਂ ਦੀ ਮਦਦ ਲਈ ਕਪੂਰਥਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਬੀਬੀਆਂ ਦੀ ਦੁਕਾਨ ਖੋਲ੍ਹੀ ਗਈ ਹੈ। ਇਸ ਦੁਕਾਨ 'ਤੇ ਪਿੰਡਾਂ ਦੀਆਂ ਔਰਤਾਂ ਵੱਲੋਂ ਤਿਆਰ ਕੀਤਾ ਗਿਆ ਘਰੇਲੂ ਵਰਤੋਂ ਦਾ ਸਮਾਨ ਜਿਵੇਂ ਦੇਸੀ ਘਿਓ, ਬਿਸਕੁਟ, ਹਲਦੀ ਆਦਿ ਵੇਚੇ ਜਾਂਦੇ ਨੇ। ਇਹ ਔਰਤਾਂ ਸੂਟਾਂ ਦੀ ਸਿਲਾਈ ਅਤੇ ਦਸਤਕਾਰੀ ਦਾ ਵੀ ਕੰਮ ਕਰਦੀਆਂ ਨੇ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਕਪੂਰਥਲਾ ਜ਼ਿਲ੍ਹੇ ਵਿੱਚ ਇਸ ਸਮੇਂ 188 ਸੈਲਫ ਹੈਲਪ ਗਰੁੱਪ ਨੇ ਜਿਨ੍ਹਾਂ ਦੇ 1992 ਮੈਂਬਰਾਂ ਵਿੱਚੋਂ 1400 ਮਹਿਲਾਵਾਂ ਨੇ। ਵਿਮਨ ਟੈਕਨੋਲੋਜੀ ਪਾਰਕ ਬਾਰੇ ਜਾਣਕਾਰੀ ਦਿੰਦਿਆਂ ਸਾਇੰਸ ਸਿਟੀ ਦੀ ਡਾਇਰੈਕਟਰ ਜਨਰਲ ਡਾਕਟਰ ਨੀਲਿਮਾ ਜੇਰਥ ਨੇ ਦੱਸਿਆ ਕਿ ਵਿਮਨ ਟੈਕਨੋਲੋਜੀ ਪਾਰਕ ਭਾਰਤ ਸਰਕਾਰ ਦੇ ਵਿਗਿਆਨ ਅਤੇ ਟੈਕਨੋਲੋਜੀ ਵਿਭਾਗ ਦੇ ਸਹਿਯੋਗ ਨਾਲ ਸਥਾਪਿਤ ਕੀਤਾ ਗਿਆ ਹੈ। ਇਹ ਪਾਰਕ ਪੇਂਡੂ ਖਿੱਤੇ ਦੀਆਂ ਔਰਤਾਂ ਨੂੰ ਰੋਜ਼ੀ ਰੋਟੀ ਕਮਾਉਣ ਦੇ ਅਹਿਮ ਮੌਕੇ ਪ੍ਰਦਾਨ ਕਰੇਗਾ। ਉਨ੍ਹਾਂ ਦੱਸਿਆ ਕਿ ਇਸ ਪ੍ਰੋਜੈਕਟ ਅਧੀਨ ਪੇਂਡੂ ਮਹਿਲਾਵਾਂ ਨੂੰ ਢੀਂਗਰੀ ਦੀ ਖੇਤੀ, ਬਲੌਕ ਪ੍ਰਿੰਟਿੰਗ ਅਤੇ ਕੰਪਿਊਟਰ ਤਕਨੀਕ ਨਾਲ ਕੱਪੜਿਆਂ 'ਤੇ ਮਸ਼ੀਨੀ ਕਢਾਈ ਕਰਨ ਅਤੇ ਪਸ਼ੂਆਂ ਦੇ ਗੋਬਰ ਤੋਂ ਬਾਲਣ ਲਈ ਸ਼ਤੀਰ ਆਦਿ ਤਿਆਰ ਕਰਨ ਦੀ ਸਿਖਲਾਈ ਦਿੱਤੀ ਜਾਵੇਗੀ। ਅੱਜ ਦੇ ਇਸ ਸਮਾਗਮ ਵਿੱਚ ਸਾਇੰਸ ਸਿਟੀ ਦੇ ਡਾਇਰੈਕਟਰ ਡਾਕਟਰ ਰਾਜੇਸ਼ ਗਰੋਵਰ ਅਤੇ ਕਪੂਰਥਲਾ ਦੇ ਵਧੀਕ ਡਿਪਟੀ ਕਮਿਸ਼ਨਰ SP ਆਂਗਰਾ ਵੀ ਮੌਜੂਦ ਸਨ। ਪੰਜਾਬੀ ਸਪਤਾਹ ਨੂੰ ਸਮਰਪਿਤ ਅੱਜ ਪੰਜਾਬ ਦੇ ਇਤਿਹਾਸਿਕ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਵਿਸ਼ੇਸ਼ ਸਾਹਿਤਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਇਲਾਕੇ ਦੇ ਵਿਧਾਨਕਾਰ ਤੋਂ ਇਲਾਵਾ ਕਈ ਉੱਘੀਆਂ ਸਾਹਿਤਕ ਸ਼ਖਸੀਅਤਾਂ ਅਤੇ ਭਾਸ਼ਾ ਵਿਭਾਗ ਦੇ ਅਧਿਕਾਰੀਆਂ ਨੇ ਸ਼ਿਰਕਤ ਕੀਤੀ। ਸਮਾਗਮ ਦੌਰਾਨ ਪ੍ਰੋਫੈਸਰ ਗੁਰਦਿਆਲ ਸਿੰਘ ਫੁੱਲ ਦੁਆਰਾ ਰਚਿਤ ਨਾਟਕ ਇਹ ਲਹੂ ਕਿਸਦਾ ਹੈ ਦਾ ਸਫਲ ਮੰਚਨ ਕੀਤਾ ਗਿਆ। ਸਮਾਗਮ ਵਿੱਚ ਉਚੇਤੇ ਤੌਰ 'ਤੇ ਪਹੁੰਚੇ ਕਵੀਆਂ ਵੱਲੋਂ ਆਪਣੀਆਂ ਕਵਿਤਾਵਾਂ ਅਤੇ ਗਜ਼ਲਾਂ ਨਾਲ ਸਰੋਤਿਆਂ ਨੂੰ ਕੀਲਿਆ ਅਤੇ ਉਹਨਾਂ ਦੀ ਵਾਹ ਵਾਹ ਖੱਟੀ। ਸਮਾਗਮ ਦੌਰਾਨ ਬੋਲਦਿਆਂ ਸੁਲਤਾਨਪੁਰ ਲੋਧੀ ਤੋਂ ਵਿਧਾਨਕਾਰ ਨਵਤੇਜ ਸਿੰਘ ਚੀਮਾ ਨੇ ਪੰਜਾਬੀ ਸਪਤਾਹ ਦੀ ਸੁਲਤਾਨਪੁਰ ਲੋਧੀ ਤੋਂ ਆਰੰਭਤਾ ਅਤੇ ਖੁਸ਼ੀ ਜ਼ਾਹਰ ਕੀਤੀ। ਸ਼੍ਰੋਮਣੀ ਪੰਜਾਬੀ ਆਲੋਚਕ ਡਾਕਟਰ ਸੁਰਜੀਤ ਸਿੰਘ ਭੱਟੀ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਪੰਜਾਬੀ ਸਪਤਾਹ ਮਨਾਉਣਾ ਆਪਣੇ ਆਪ ਵਿੱਚ ਇੱਕ ਵਿਲੱਖਣ ਗੱਲ ਹੈ। ਉਨ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੁੱਚੇ ਜੀਵਨ 'ਤੇ ਚਾਨਣਾ ਪਾਇਆ। ਡਾਕਟਰ ਭੱਟੀ ਨੇ ਗੁਰੂ ਨਾਨਕ ਦੇਵ ਜੀ ਵੱਲੋਂ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਨੂੰ ਦੂਰ ਕਰਨ ਅਤੇ ਲੋਕਾਂ ਨੂੰ ਦਿੱਤੇ ਗਏ ਉਪਦੇਸ਼ ਦੀ ਉਚੇਚੇ ਤੌਰ 'ਤੇ ਚਰਚਾ ਕੀਤੀ। ਉਨ੍ਹਾਂ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਅਤੇ ਪੁਰਸ਼ ਨੂੰ ਸਮਾਨ ਦਰਜਾ ਦੇਣ,
ਕਰਮ ਕਾਂਡਾਂ ਅਤੇ ਪਖੰਡ ਵਿਰੁੱਧ ਆਵਾਜ਼ ਚੁੱਕਣ ਤੇ ਵਹਿਮ ਭਰਮ ਦੂਰ ਕਰਨ ਲਈ ਲੁਕਾਈ ਨੂੰ ਵੱਡੇ ਉਪਦੇਸ਼ ਦਿੱਤੇ। ਸੁਲਤਾਨਪੁਰ ਲੋਧੀ ਦੀ SDM ਚਾਰੂਮਿਤਾ ਨੇ ਨੌਜਵਾਨਾਂ ਨੂੰ ਪੰਜਾਬੀ ਬੋਲਣ ਤੇ ਇਸ ਭਾਸ਼ਾ ਵਿੱਚ ਵੱਧ ਤੋਂ ਵੱਧ ਕੰਮ ਕਰਨ ਲਈ ਆਖਿਆ। ਇਸ ਨਾਲ ਹੀ ਖਬਰਾਂ ਦਾ ਬੁਲੇਟਿਨ ਖਤਮ ਹੁੰਦਾ ਹੈ। ਆਗਿਆ ਦਿਓ। ਧੰਨਵਾਦ।